बिस्मिल्लाहिर्रहमानिर्रहीम अस्सलामुअलैकुम। मैं दुआ करना साढ़े वेखण जिने की भैन भाई ने खुश रहो बाद रहो हमेशा हंसते वसते रहो तो अल्लाह पाक का शुक्र है। असी बिल्कुल ठीक ठाक हाँ। बेगम साहब और दूर बैठी हुई है तो मैं उन्हें तो होर दूर हों जा रहा तो होर सुनाओ की हाल चाल ने सारे भैन भाइय के। तो असी तो बिल्कुल ठीक ठाक हाँ। तो अज जो है ट्राईपोड भी लाया हुआ कुछ मजबूरी हैगी। बेगम साहबान दुआ सलाम लेने फिर तुम दसने। अल्लाह का शुक्र है मैं बिल्कुल ठीक ठाक हाँ। मैं दुआ करनी हाँ कि मेरे भैन भाई जिते रहो खुश रहो आबाद रहो हंसते रहो मुस्कुराते रहो। लैबा भी आ गई है। तो अज जो ना किचन पहले सी डर रहे पहले सी वीडियो इनका जो व्लॉग कोई नहीं बनाऊ सी फिर मैं सोचा चलो जो व्लॉग बना दी मजबूरी हैगी डाना मजबूरी की हैगी तुम दस दें पहले सी थोड़ा बहुत डा के इतने बैठे हुई देख सकते हो। तो कैमरा जो है ट्राईपोड से नाले साढ़ा जो ट्राईपोड है ना जुगाड़ बनया हुआ देख सकते हो। आके सिंह जी नाल फिर ना चंबोड़ी हुई है मैं चंबोड़ के तथे वेचन दे ला दे दी जी ब्लाग वगैरह बनाना हो इस तरह बना दें तू ही डाई जानी है। लैबा जी है शुरुआत कर दी दोबारा फिर पट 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 बैना ते बाइयो तुम दसने के सानू किचन जिहड़ा है क्यों डाणा पै रहा मजबूरी इस करके हैगी जी कच्ची दीवार तुम नज़र आ रही परली साइड से यह दीवार हैगी साढ़े हमसाया की यानी गवांढ़ियों की ठीक है। तो ये डाणी इस करके पै रहा किचन सानू के वाली जी दीवार हैगी ना तुसी ए पक्की इन्दे नाल बराबर है सामने दीवार बनानी नाल नाल इत्थे आ कच्ची दीवार की साइड से ते इस कच्ची दीवार की साइड से ओरली साइड से पक्की नाल सारी दीवार बनानी है ते उन्दे करके जिहड़ा ना किचन जिहड़ा ना सारा विच आ रहा टोटल सारा विच आ रहा। मैं हुण बाकी कंधा रह गईआं नूं वी डाह दिंदे आ ए सारा डाणा पैणा हैगा गिराणा पैणा सारा ते ए कंधा वी डाह दिंदे टोटल सारा डाह देवांगे डाह के पक्की दीवार बना के परली साइड वाली ए टोटल बना के ते उस तों बाद जिहड़ा हैगा ना इत्थे खूबसूरत करके उच्च जगह करके एक ना खूबसूरत एक नवे डिजाइन का ना जबरदस्त करके नवा किचन बनावांगे। ऐ ते भी बड़ा मुश्किल बनाया सी बहुत ही टाइम लग्या सी सानू मैनू तकरीबन मैं कल्ले ने बनाया सी बेगम साहब ने मिट्टी वगैरह दा विच कोई हेल्प कीती सी उदो इहनू यकीन ही हैगा सी कि कोई चैनल तो पैसे मिलते भी आण कि असी कामयाबी कदे होवांगे कि नहीं होवांगे उदो मैं कल्ला ही लग्या सी इस काम ते ते अलहमदुल्ला हुण तां असीं कामयाब हाँ। तो हुण तां कह रही कि रल के किचन बनावांगे मैं कहा चलो ठीक है फिर डाह दिंदे आ जल्दी एक तां 10-15 दिन नवा बन जाएगा तो दीवारां वगैरह बना के क्योंकि मिस्त्री लगना है ना। हाँ हाँ डा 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 लैबा जिहड़ी हैगी उह मिट्टी चक चक के डाही जांदी सारा कुछ चूल्हे वगैरा है तो रिपेयर हो जाना सी लेकिन रिपेयर करने दा एड्डा हुण फायदा कोई नहीं मेरे वेखण दे विच दीवार जिहड़ी हैगी ना दीवार लाजमी बनानी हैगी जिवें पक्की दीवार बनी होई ना पलस्तर करके पक्की दीवार बनावांगे साइडां तों ते आ थल्ले वाली जगह भी सारी शायद असी पक्की कर दे भी इस करके जिहड़ा ना डाणा लाजमी बनया खड़ा चलिए हां जी मोबाइल जिहड़ा हैगा इहदे ते लाने आ ट्राईपोड ते कई कुआड़ियां चा के ते जिहड़ा ना असी लग पाउणा कैमरा जिहड़ा हैगा मैं ट्राईपोड ते ला दित्ता इहदा कवर जिहड़ा हैगा असी उह ला लिया दूसरा ते उहदे कवर दूसरे च पा दित्ता ते पहले जिहड़ा हैगा किचन बड़ा मसा मसा खड़ा होया सी मैं सोच रहा सी कि जिहड़ा नवा बनाया जावे ते दीवारां वगैरह बनानियां ने ते उहदे करके सारा बरांडा भी प्लस्तर कराना आ जिगा पक्की करानी इत्थे गाह वगैरह लावांगे बड़ा खूबसूरत जिहड़ा हैगा ना निजाम बनावणा इस करके जिहड़ा ना इह डाणा ते फिर पाउणा दिल ते मेरा हुण वी नहीं कर रहा इहदे रसोई थले इंदे पक्कियां ईटां पाईआं होईआं तुहानूं विखाना मैं थले इंदियां पक्कियां ईटां हैगीआं विच ते बाकी आ सारी चीकनी मिट्टी है कम देवेगी ला के लैदा रखांगे ईटां विचों काढ लवांगे असीं सारे पर आउं जा डिगदा ही मुन जा उत्ते की पर आउं जा पर आउं जा नाले जुत्ती पैरी पा गया का शाह लड़ जी सही आई जी साडा पांडू रात
ਸਾਰੀ ਦੀਵਾਰ ਹੀ ਡਿੱਗ ਗਈ। ਇਹ ਤੂੰ ਇਹ ਪਾਣੀ ਪਾ ਕੇ ਮਿਲ ਚੜੀ ਗਈ। ਇਹ ਜਿਹੜੀਆਂ ਦੀਵਾਰਾਂ ਗਿਰਾਈਆਂ ਨੇ ਨਾ ਤੇ ਬਾਕੀ ਇਹ ਜਿਹੜੀਆਂ ਦੇ ਵਿੱਚ ਇੱਟਾਂ ਇੱਟਾਂ ਹੈਗੀਆਂ ਸਾਫ ਇਸ ਤਰ੍ਹਾਂ ਹੁਣ ਇਹ ਖੁਰਚ ਕੇ ਸਾਫ ਇੱਟਾਂ ਕੱਢ ਲਵਾਂਗੇ ਤੇ ਬਾਕੀ ਜਿਹੜੀ ਮਿੱਟੀ ਹੈਗੀ ਇੱਕ ਸਾਈਡ ਤੇ ਰੱਖ ਦੇਵਾਂਗੇ। ਜਦੋਂ ਫਿਰ ਨਵਾਂ ਕਿਚਨ ਬਣਾਇਆ ਨਾ ਉਦੋਂ ਇਹ ਜਿਹੜੀ ਚਿਕਣੀ ਮਿੱਟੀ ਹੈਗੀ ਉਦੋਂ ਇਹ ਕੰਮ ਦੇਵੇਗੀ, ਸਹੀ ਹੈ ਨਾ? ਹਾਂਜੀ, ਉਦੋਂ ਕੰਮ ਦੇਵੇਗੀ, ਨਵੀਂ ਨਹੀਂ ਬਣਾਉਣੀ ਪਏਗੀ ਕਿਉਂਕਿ ਇਹਦੇ ਵਿੱਚ ਕਾਫੀ ਮਸਾਲਾ ਵਗੈਰਾ ਬੜੇ ਪਾਏ ਹੋਏ ਨੇ। ਆ ਚੁੱਲ੍ਹਾ ਵੀ ਗਿਆ ਜੀ, ਹਰ ਸ਼ਾਇਦ ਗਈ। ਚੁੱਲ੍ਹਾ ਜਿਹੜਾ ਹੈਗਾ ਉਵੇਂ ਹੀ ਚੱਕ ਸਬੂਤਾ ਹੀ ਆ ਗਿਆ, ਇਹਨੂੰ ਵੀ ਰੱਖਣਾ ਦੇ ਵੀ ਕੰਮ ਉਸੇ ਹੈ, ਸਾਬਤ ਹੀ ਆ ਗਿਆ ਕਿਧਰੇ ਨਾ ਵੈਸੇ ਕੰਮ ਆ ਜਾਵੇ, ਕਹਿੰਦੇ ਸਾਲਾਂ ਰੋਟੀ ਪਕਾਵਾਂਗੇ ਇਹਨੂੰ ਰੱਖ ਲੈਂਦੇ ਆ ਸਾਈਡ ਤੇ। ਉਹ ਚੱਕਿਆ ਟੁੱਟਿਆ ਨੀ, ਉਵੇਂ ਹੀ ਆ ਗਿਆ। ਕਿਚਨ ਜਿਹੜਾ ਹੈਗਾ ਇੰਨਾ ਕੁ ਅਸੀਂ ਢਾਹ ਲਿਆ ਤੁਸੀਂ ਦੇਖ ਸਕਦੇ ਹੋ, ਤੇ ਬਾਕੀ ਹੁਣ ਰਹਿ ਗਿਆ ਬਸ ਇਹ ਮਜ਼ਬੂਤ ਇਹ ਸਲੇਟ ਹੈ ਪੂਰੀ ਬਣੀ ਹੋਈ। ਮੇਰਾ ਕੰਮ ਹੈ ਜਿਹੜਾ ਉਹ ਖਾ ਗਿਆ ਮੇਰਾ ਕੰਮ, ਚਲੋ ਠੀਕ ਹੈ। ਤੇ ਬਾਕੀ ਆ ਖੁਰਚ ਖੁਰਚ ਲੀਆਂ ਸਾਰੀਆਂ ਇੱਟਾਂ ਵਗੈਰਾ ਜਿਹੜੀਆਂ ਸਾਰੀਆਂ ਕੱਢ ਪੱਟ ਲਈਆਂ, ਬਾਕੀ ਹੁਣ ਸਾਫ਼ ਹੀ ਕਰਨ ਵਾਲੀ ਰਹਿ ਗਈਆਂ ਨੇ ਨਾ, ਤੇ ਬਾਕੀ ਇਹ ਹੁਣ ਪੱਟਣੇ ਆ, ਔਖਾ ਸੌਖਾ ਹੋ ਗਈ ਪਰ ਹੱਥ ਪਾ ਕੇ ਬਲਾ ਤੇਰਾ ਬਲਾ ਹੋ ਜਾਵੇ ਤੇ ਸਲੇਟ ਬਣੀ ਹੋਈ ਹੈ ਸੀਮੈਂਟ ਦੀ ਤੁਸੀਂ ਦੇਖ ਸਕਦੇ ਹੋ, ਤੇ ਵਜ਼ਨੀ ਵੀ ਕਾਫੀ ਹੈਗੀ ਸੀ ਤਾਂ ਨੀ ਚੱਕੀ ਜਾ ਰਹੀ ਸੀ। ਇਹ ਸਲੇਟ ਪੂਰੀ ਬਣੀ ਹੋਈ ਸੀਮੈਂਟ ਦੀ, ਇਹ ਵੀ ਆਹ ਥੱਲੇ ਵਾਲੀ ਵੀ ਸੀਮੈਂਟ ਦੀ ਆ ਤੇ ਇਹ ਵਾਲੀ ਜਿਹੜੀ ਹੈਗੀ ਇਹ ਵੀ ਸੀਮੈਂਟ ਦੀ ਆ, ਥੱਲੋਂ ਕੰਕਰੀਟ ਹੈਗਾ ਸੀਮੈਂਟ ਵਿੱਚ ਸਰੀਆ ਪਾਇਆ ਹੋਇਆ, ਹਲਨੀ ਹੈ ਮਜ਼ਬੂਤ ਟੁੱਟਦੀ ਨਹੀਂ, ਸਾਬਤ ਕੱਢਾਂਗੇ ਟੁੱਟਦੀ ਰਹਿਣ ਦੀ, ਆਰਾਮ ਨਾਲ ਸੀ ਜਿਹੜੀ ਨੂੰ ਚੱਕ ਕੇ ਰੱਖ ਲਈਏ। ਹੁਣ ਕਿਚਨ ਜਿਹੜਾ ਹੈਗਾ ਸਾਰਾ ਗਿਰਾ ਲਿਆ, ਸਿਰਫ ਉਹ ਇੱਕ ਤੰਦੂਰ ਰਹਿ ਗਿਆ ਤੇ ਬਾਕੀ ਇੱਕ ਆ ਸਲੇਟ ਟੁੱਟ ਗਈ ਆ ਸਾਡੀ, ਇੱਕ ਟੁੱਟ ਗਈ ਆ ਤੇ ਦੋ ਬਚ ਗਈਆਂ ਨੇ ਉਹ ਪਈਆਂ ਨੇ ਤੇ ਇੱਕ ਆ ਟੁੱਟ ਗਈ ਆ, ਚਲੋ ਕੋਈ ਨੀ ਨਵੀਂ ਬਣਾ ਲਾਂਗੇ। ਆ ਤੰਦੂਰ ਵੀ ਡਾਹ ਦੇ ਵੀ ਹੈ, ਇਹਦੇ ਵਿੱਚ ਛਾਪ ਰਹੇ ਹੋ ਜੇ ਨਵਾਂ ਲੈਣ ਦਾ ਸਾਰਾ ਇਹਦੇ ਵਿੱਚ ਗੱਤ ਕੇ ਰੱਖੋ, ਕੱਢ ਬਾਹਰ ਇਹਨੇ ਇਹ ਕਿਚਨ ਦਾ ਹਾਂ ਇਹਨੂੰ ਨਾ ਬੰਨੀ ਲੈਬਾ ਜਿਹੜੀ ਕਹਿ ਰਹੀ ਇਹਨੂੰ ਹੀ ਬੰਨੀ ਗਿਆ, ਤੰਦੂਰ ਜਿਹੜਾ ਹੈਗਾ ਛੋਟਾ ਜਿਹਾ ਬਣਿਆ ਹੋਇਆ ਇਹਨੂੰ ਨੀ ਬੰਨਣਾ, ਇਹਨੂੰ ਨਾ ਬੰਨੀ ਆਰਾਮ ਇੱਥੇ ਹੀ ਖੜੋ ਜਿਹਦੇ ਨਾਲ ਜਹਾਜ਼ ਦੇ ਡਾਵਾ ਡੂਬਾ ਰੋਸਣ ਵਿੱਚ। ਬੇਗਮ ਸਾਹਿਬਾ ਜਿਹੜੀ ਹੈਗੀ ਪੂਰੇ ਦੋ ਕਮਰਿਆਂ ਦਾ ਛਾਪਰ ਜਿਹੜਾ ਹੈਗਾ ਨਾ ਵਿੱਚ ਨਿੱਕੇ ਜਿਹੇ ਤੰਦੂਰ ਵਿੱਚ ਮੰਡ ਮੰਡ ਕੇ ਪਾ ਦਿੱਤਾ, ਰੱਖ ਦੇ ਕੰਮ ਆਵੇਗਾ ਉੱਥੇ ਜਗ੍ਹਾ ਜੁਗਾ ਮੜਾਈ ਉੱਤੇ
ਅੱਗੇ ਪਿੱਛੇ ਕਿਤੇ ਰੱਖਣ ਦੇ ਕੰਮ ਆਵੇਗਾ। ਇਧਰੋਂ ਸਿੱਧਾ ਕਿਤਨਾ ਛਾਪਰ ਜਿਹੜਾ ਦੇ ਵਿੱਚ ਪਾ ਕੇ ਰੱਖਿਆ ਹੋਇਆ ਇਹ ਹੈਗਾ ਸੀ ਤੰਦੂਰ ਜਿਹੜਾ ਅਸੀਂ ਪਕਾਇਆ ਹਾਲੇ ਤੱਕ ਕੋਈ ਨਹੀਂ ਹੈ ਅਤੇ ਕੱਚਾ ਹੀ ਹੈਗਾ ਇਹਨੂੰ ਜਿਹੜਾ ਹੁਣ ਡਾਣਾ ਹੈਗਾ ਜਿਹਦੇ 'ਤੇ ਰੋਟੀਆਂ ਲੱਗਦੀਆਂ ਨੇ ਅਤੇ ਮਾਸ਼ਾਅੱਲਾ ਬੜਾ ਖੂਬਸੂਰਤ ਬਣਿਆ ਹੋਇਆ ਸੀ ਡਿਜ਼ਾਇਨ ਵਗੈਰਾ ਫੁੱਲ ਬੂਟੇ ਨਿਕਲੇ ਹੋਏ ਸੀ ਤੁਸੀਂ ਦੇਖ ਸਕਦੇ ਹੋ ਬਹੁਤ ਖੂਬਸੂਰਤ ਆ ਸ਼ੌਂਕ ਨਾਲ ਬਣਾਇਆ ਹੋਇਆ ਪਾਣੀ ਦੇ ਜਾ ਪੀ ਚਾਹ ਕੇ ਦਾਦੀ ਹੋਰਾਂ ਨੂੰ ਦਾਦੀ ਹੋਰਾਂ ਨੂੰ ਕੂਲਰ ਚ ਕਾੜ ਕੇ ਪੀ ਲੈ ਚੱਲ ਆ ਜਾ ਬੇਗਮ ਸਾਹਿਬਾਂ ਜਿਹੜੀ ਆਪਣੇ ਹੱਥ ਨਾਲ ਇਹਨੇ ਲਾਇਆ ਹਾ ਉੱਤੇ ਡਿਜ਼ਾਇਨ ਮੈਂ ਬਣਾਇਆ ਤਾਂ ਆਪਣੇ ਹੱਥ ਨਾਲ ਹੀ ਡਾਂਦੀ ਪਈ ਇਹਦੇ ਬੈਕ ਸਾਈਡ ਤੇ ਕੀ ਲਾਇਆ ਪਾਈ ਹੋਈ ਇਹਦੇ ਬੈਕ ਸਾਈਡ ਤੇ ਮਿੱਟੀ ਤੇ ਵਿੱਚ ਰੇਤ ਆ ਰੇਤ ਗੱਤੀ ਹੋਈ ਰੇਤ ਪਣਾ ਬਾਹਰ ਨਿਕਲਣੀ ਵੇਖੀ ਆਪਾਂ ਨਵਾਂ ਲਾਵਾਂਗੇ ਜੇ ਜਦੋਂ ਮੁਕੰਮਲ ਹੋਗੀ ਨਾ ਸਾਫ ਸੁਥਰਾ ਮੌਲਾ ਕੰਧ ਵਗੈਰਾ ਬਣ ਗਈ ਸਾਰੀ ਹੈ ਯਾਰ ਰੇਤ ਹੈਗੀ ਸੀ ਬੈਕ ਸਾਈਡ ਤੇ ਚਲੋ ਪੱਟ ਦੇ ਆਪੇ ਰੇਤ ਵਿੱਚ ਮੇਲ ਮਿਲਦੇ ਵਸਾਂ ਕਿ ਮੈਂ ਆਵਾਂ ਆ ਜਾ ਆ ਜਾ ਹਲਦੀ ਨਹੀਂ ਅੱਲਾ ਮੋਬਾਈਲ ਆ ਲੈ ਹੁਣ ਤੇਰੀ ਵਾਰੀ ਖਾਦ ਗਈ ਮੈਨੂੰ ਨਹੀਂ ਪਸੀਨੇ ਆਏ ਖੜਾ ਵੇ ਮੈਂ ਸਾਰਾ ਕਿਚਨ ਡਾਇਆ ਤੇ ਵੇਂਦੀ ਰਹੀ ਜਿਸ ਵੇਲੇ ਮੈਂ ਸਿਰਫ ਦੋ ਕਈ ਦੇ ਟੱਪੇ ਮਾਰਨ ਤੇ ਥੱਕ ਗਈ ਆ ਲਾ ਮੇਚਾ ਰੱਖੀਆਂ ਹੋਏ ਨਾ ਤਾਂ ਪਰ ਮਕੌੜਿਆਂ ਦੀ ਜਗ੍ਹਾ ਕਿੰਨੇ ਬੱਚੇ ਮੈਨੂੰ ਲੱਗਦਾ ਮਕੌੜਿਆਂ ਦੇ ਕੋਈ ਨਹੀਂ ਬੱਚੇ ਆਈਆਂ ਕੋਈ ਨਹੀਂ ਰੇਤ ਨੀਰੀ ਨਿਕਲਦੀ ਪਈ ਸੱਟੀ ਹੋਈ ਨੀ ਰੇਤ ਆਈ ਚਲੋ ਕੋਈ ਨਹੀਂ ਆਏ ਬੰਨ ਛੱਡ ਬਾਕੀ ਸਾਰੀ ਪਾਣੀ ਛੱਡੀਏ ਤੇ ਕਿਹੜੀ ਆ ਕਿਚਨ ਜਿਹੜਾ ਹੈਗਾ ਸੀ ਅਸੀਂ ਸਾਰਾ ਮੁਕੰਮਲ ਡਾ ਡੂ ਲਿਆ ਡੇਗ ਡੂਗ ਲਿਆ ਅਤੇ ਹੁਣ ਜਿਹੜੀ ਹੈਗੀ ਨਾ ਸ਼ਾਮ ਹੋ ਰਹੀ ਆ ਅਤੇ ਮੈਂ ਤਕਰੀਬਨ ਉਦੋਂ ਜਾਣ ਛੱਡਣੀ ਜਦੋਂ ਦੀ ਸਾਰੀ ਜਿਹੜੀ ਇੱਟਾਂ ਜਿਹੜੀਆਂ ਸਾਫ਼ ਕਰਕੇ ਸਾਈਡ 'ਤੇ ਅਤੇ ਮਿੱਟੀ ਸਾਈਡ 'ਤੇ ਨਾ ਕੀਤੀ ਕਿਉਂਕਿ ਨਾ ਸੁਬਹ ਜਿਹੜਾ ਹੈਗਾ ਨਾ ਇਹਦੇ ਐਰੇ ਵਗੈਰਾ ਕੱਢਣੇ ਨੇ ਜਿਹੜੇ ਬਣਾਉਣੀਆਂ ਦੀਵਾਰਾਂ ਵਗੈਰਾ ਹੁੰਦਾ ਐਰਾ ਕੱਢਾਂਗੇ ਸੁਬਹ ਤੁਹਾਡੇ ਨਾਲ ਉਹ ਸ਼ੇਅਰਿੰਗ ਹੋਵੇਗੀ ਅਤੇ ਬੇਗਮ ਸਾਹਿਬਾ ਜਿਹੜੀ ਹੈਗੀ ਅੱਜ ਇਹਨੇ ਸਬਜ਼ੀ ਕੋਈ ਨਹੀਂ ਮੈਂ ਲੈ ਕੇ ਹੀ ਕੋਈ ਨਹੀਂ ਆਉਂਦੀ ਅਤੇ ਇਹਨੇ ਪਕਾਈ ਕੋਈ ਨਹੀਂ ਅਤੇ ਸਾਲਣ ਵੀ ਹੋਟਲ ਤੋਂ ਲੈ ਕੇ ਆਉਣਾ ਤੇ ਉਹ ਵੀ ਅੱਬੂ ਨੂੰ ਕਵਾਂਗੇ ਉਹ ਲੈ ਕੇ ਆਵਣ ਆ ਜਾਵੇਗਾ ਸਹੀ ਹੈ ਨਾ ਰੋਟੀਆਂ ਪਕਾ ਲਾ ਤੂੰ ਬਸ ਬਾਕੀ ਸਾਰਾ ਮੁੱਕਣ ਟੋਟਲ ਡੱਥ ਗਿਆ ਬਾਕੀ ਜਿਹੜੀਆਂ ਪੱਕੀਆਂ ਇੱਟਾਂ ਹੈਗੀਆਂ ਨਾਲੀਆਂ ਇਹ ਵਿੱਚੋਂ ਅਲੱਗ ਕਰ ਲਵਾਂਗੇ ਤੇ ਮਿੱਟੀ ਅਲੱਗ ਕਰ ਲਵਾਂਗੇ ਸਹੀ ਹੈ ਨਾ ਤੇ ਹੁਣ ਇਜਾਜ਼ਤ ਦਿਓ ਇਨਸ਼ਾਅੱਲਾ ਜਿਹੜਾ ਨਾ ਨੈਕਸਟ ਕਿਸੇ ਅੱਛੇ ਜਿਹੇ ਵਲਾਗ ਨਾਲ ਮੁਲਾਕਾਤ ਹੋਵੇਗੀ ਮੈਂ ਦੁਆ ਕਰਨਾ ਸਾਡੇ ਵੇਖਣ ਜਿੰਨੇ ਕੀ ਪੈਣਾ ਪਾਈ ਨੇ ਖੁਸ਼ ਰਹੋ ਬਾਦ ਰਹੋ ਹਮੇਸ਼ਾ ਹੱਸਦੇ ਵਸਦੇ ਰਹੋ ਤੇ ਇਸੇ ਛੋਟੀ ਸਾਰੀ ਦੁਆ ਨਾਲ ਦਿਓ ਇਜਾਜ਼ਤ ਖੁਦਾ ਹਾਫਿਜ਼ ਕਿਉਂਕਿ ਸੂਰਜ ਜਿਹੜਾ ਹੈਗਾ ਲੱਥਿਆ ਖੜਾ ਤੁਸੀਂ ਦੇਖ ਸਕਦੇ ਹੋ ਐਵੇਂ ਹਾਲੇ ਪਿਆ ਹੈ ਵੈਸੇ ਘੰਟਾ ਪੂਰਾ ਦਿਨ ਪਿਆ ਹੈਗਾ ਲੇਕਿਨ ਬੱਦਲ ਵਗੈਰਾ ਇਸ ਸਾਈਡ ਤੋਂ ਬਣਦੇ ਪੈਣੇ ਤੁਸੀਂ ਦੇਖ ਸਕਦੇ ਹੋ ਤੇ ਮੈਨੂੰ ਤਕਰੀਬਨ ਘੰਟਾ ਡੇਢ ਹੈ ਕੰਮ ਕਰਦਿਆਂ ਲੱਗ ਜਾਣਾ ਐਵੇਂ ਨਾ ਹਾਂਜੀ ਲੱਗ ਜਾਣਾ ਤੇ ਜਿਹੜਾ ਹੈਗਾ ਸਾਰਾ ਕੰਮ ਕਰਕੇ ਨਾਵਾਂ ਦੇਵਾਂਗੇ ਸਹੀ ਹੈ ਨਾ ਮੁੜ ਗਲ ਜਾਣਾ ਫਾਇਦਾ ਕੋਈ ਨਹੀਂ ਆਇਆ ਤਾਂ ਮੈਨੂੰ ਬੜਾ ਪਸੀਨੇ ਪਸੀਨੇ ਹੋਇਆ ਪਿਆ